ਮਾਮੇ ਦੇ ਬੋਤਲ ਲੱਭੀ ਜਾਂ ਨਹੀਂ ਬੋਤਲ ਨਹੀਂ ਲੱਭੀ ਚਲੋ ਮਾਮੇ ਨੂੰ ਤੁਸੀਂ ਕੱਲ ਮੇਰੇ ਕੋ ਭੇਜ ਦਿਓ ਡਾਕਟਰ ਨਹੀਂ ਯਾਰ ਮੈਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਮਾਮੇ ਨੇ ਕਿਸ ਰੰਗ ਦਾ ਸੂਟ ਪਾਇਆ ਮਾਮੇ ਨੇ ਲਾਲ ਰੰਗ ਦਾ ਲਾਲ ਰੰਗ ਦਾ ਚੂੜੀਆਂ ਪਾਈਆਂ ਮਾਮੇ ਨੇ ਅੱਛਾ ਚੂੜੀਆਂ ਮਾਮੂ ਨੇ ਲੈ ਕੇ ਦੇਣੀ ਲਾਲ ਰੰਗ ਦਾ ਸੂਟ ਪਾਇਆ ਲਾਲ ਰੰਗ ਦਾ ਮਾਮੀ ਨੇ ਮਾਮੀ ਨੇ ਲਾਲ ਤੁਸੀਂ ਲਿਖੀ ਜਾਂਦੇ ਚੂੜੀਆਂ ਲੈ ਕੇ ਦੇਣੀਆਂ ਮਾਮੂ ਨਹੀਂ ਬੱਚਾ ਚੂੜੀਆਂ ਮੈਂ ਨਹੀਂ ਲੈ ਕੇ ਦੇਣੀ ਚੂੜੀ ਤੇ ਮਾਮੂ ਨਹੀਂ ਲੈ ਕੇ ਦੇਣੀਆਂ ਉਹ ਤੇਰੇ ਮਾਮੂ ਆ ਮੈਂ ਡਾਕਟਰ ਆ ਨੋ ਮਾਮੂ ਡਾਕਟਰ ਬੀਡੀਐਸ ਹੋ ਤੇ ਆਪ ਕਾ ਤੂੰ ਇੰਨੀ ਡਿਟੇਲ ਲਿਖੀ ਆ ਉਹਨੇ ਤੁਸੀਂ ਮਸਲਾ ਲਿਖੋ ਨਾ ਮੇਰੇ ਜੋ ਮੈਨੂੰ ਤਕਲੀਫ ਆ ਜੋ ਮੇਰੇ ਦਰਦ ਵਾ ਬਿਮਾਰੀ ਉਹ ਲਿਖੋ ਤੁਸੀਂ ਆ ਲਿਖੀ ਆ ਉਹਨੇ ਤੂੰ ਇੱਥੇ ਆ ਕੇ ਬਾਇਆ ਮੈਂ ਇੱਥੇ ਬੈਠਾ ਅਜੀਬ ਬਣ ਨਹੀਂ ਹੈ ਚਲੋ ਆਓ ਚਲੋ ਆਓ ਆਟੋ ਵੇ ਸੋਨੇ ਦੇ ਆ ਕੰਗਣਾ ਸੋਦਾ ਇੱਕੋ ਜਿਹਾ ਦਿਲ ਦੀ ਰਾਣੀ ਦਿਲ ਮੰਗਣਾ ਇਹ ਸੋਬਾ ਇੱਕੋ ਜਿਹਾ ਦਿਲ ਦੀ ਰਾਣੀ ਦਿਲ ਮੰਗਣਾ ਸੋ ਓ ਓ ਆ ਫੂਡ ਵੀ ਨਹੀਂ ਚੱਕ ਰਿਹਾ ਆਹ ਬੰਦਾ ਬੈਠਾ ਇਹਨੂੰ ਪੁੱਛ ਲੈਂਦੇ ਹਾਂ ਉਹ ਸਾਹਮਣੇ ਕਲੀਨਿਕ ਪਤਾ ਨਹੀਂ ਕਿੱਥੇ ਆ ਮੈਨੂੰ ਸਮਝੋ ਬਾਹਰ ਸਲਾਮ ਅਲੈਕੁਮ ਭਾਈ ਵਾਲੇਕੁਮ ਕੀ ਹਾਲ ਹੈ ਭਾਈ ਠੀਕ ਠਾਕ ਜੀ ਭਾਜੀ ਤੇ ਡਾਕਟਰ ਸਾਹਿਬ ਦਾ ਕਲੀਨਿਕ ਆ ਹਾਂਜੀ ਹੈਗਾ ਜੀ ਉਹ ਜ਼ਬੈਰ ਸਾਹਿਬ ਡਾਕਟਰ ਪੀ ਐਚ ਡੀ ਹੋ ਹਾਂ ਹਾਂਜੀ ਹਾਂਜੀ ਕਿਹੜਾ ਭਾਜੀ ਆ ਦੇਖੋ ਜਨਾ ਆਵੇ ਇਧਰ ਆ ਹੋਏ ਆ ਕਲੀਨਿਕ ਹਾਂਜੀ ਆ ਇੱਕੋ ਜਿਹਾ ਦਿਲ ਦੇ ਨਾਨੀ ਦਿਲ ਮੈਂ ਨਹੀਂ ਹਾਂ ਤੇ ਕਿਨਾਰੇ ਮਾਮੀ ਵੀ ਨਾਲ ਆਈ ਹੈ ਸੁਬਾਹ 6 ਵਜੇ ਇਹ ਕਦੋਂ ਲਿਖਦੇ ਪਏ ਡਾਕਟਰ ਤੁਸੀਂ ਹੋ ਜਾਂ ਮੈਂ ਤੁਸੀਂ ਮੈਂ ਨਾ ਹਾਂਜੀ ਤੇ ਫਿਰ ਮੈਨੂੰ ਬਕਵਾਸ ਕਰਨ ਦਿਓ ਮਾਮੀ ਨੇ ਕਿਸ ਰੰਗ ਦਾ ਸੂਟ ਪਾਇਆ ਸੀ ਮਾਮੀ ਨੇ ਮਾਮੂ ਨਹੀਂ ਲੈ ਕੇ ਦੇਣੀਆਂ ਉਹ ਤੇਰੇ ਮਾਮੂ ਆ ਮੈਂ ਡਾਕਟਰ ਆ ਨੋ ਮਾਮੂ ਡਾਕਟਰ ਬੀਡੀਐਸ ਹੋ ਤੇ ਆਪ ਕਾ ਤੂੰ ਇੰਨੀ ਡਿਟੇਲ ਲਿਖੀ ਆ ਉਹਨੇ ਤੁਸੀਂ ਮਸਲਾ ਲਿਖੋ ਨਾ ਮੇਰੇ ਜੋ ਮੈਨੂੰ ਤਕਲੀਫ ਆ ਜੋ ਮੇਰੇ ਦਰਦ ਵਾ ਬਿਮਾਰੀ ਉਹ ਲਿਖੋ ਤੁਸੀਂ ਆ ਲਿਖੀ ਆ ਉਹਨੇ ਤੂੰ ਇੱਥੇ ਆ ਕੇ ਬਾਇਆ ਮੈਂ ਇੱਥੇ ਬੈਠਾ ਅਜੀਬ ਬਣ ਨਹੀਂ ਹੈ ਚਲੋ ਆਓ ਚਲੋ ਆਓ ਡਾਕਟਰ ਨਹੀਂ ਯਾਰ ਮੈਂ ਫਿਰ ਮੈਂ ਉਹਨਾਂ ਨੂੰ ਪੁੱਛਿਆ ਮਾਮੀ ਨੇ ਕਿਸ ਰੰਗ ਦਾ ਸੂਟ ਪਾਇਆ ਮਾਮੀ ਨੇ ਲਾਲ ਰੰਗ ਦਾ ਲਾਲ ਰੰਗ ਦਾ ਚੂੜੀਆਂ ਪਾਈਆਂ ਮਾਮੀ ਨੇ ਅੱਛਾ ਚੂੜੀਆਂ ਮਾਮੂ ਨੇ ਲੈ ਕੇ ਦੇਣੀ ਹਾਂਜੀ ਓਕੇ ਮਾਮੂ ਨੇ ਹੀ ਲੈ ਕੇ ਦੇਣੀ ਮਾਮੂ ਨੇ ਹੀ ਲੈ ਕੇ ਦੇਣੀ ਉਹ ਕਦੋਂ ਲਿਖੀ ਜਾਂਦੇ ਤੁਸੀਂ ਯਾਰ ਡਾਕਟਰ ਮੈਂ ਵੀ ਤੁਸੀਂ ਮੈਂ ਨਾ ਹਾਂਜੀ ਤੇ ਫਿਰ ਮੈਨੂੰ ਗੱਲ ਕਰ ਲੈਂਦੇ ਹੋ ਠੀਕ ਅੱਛਾ ਵੀ ਮਾਮੀ ਨੇ ਹੀਲ ਵਾਲੀ ਜੁੱਤੀ ਪਹਿਨੀ ਹਾਂਜੀ ਹੀਲ ਵਾਲੀ ਜੁੱਤੀ ਪਹਿਨੀ ਆਈ ਸ਼ਰਟ ਕਿਹੜੀ ਲਈ ਸੀ ਮਾਮੀ ਨੇ ਤੁਸੀਂ ਫੋਟੋਆਂ ਖਿੱਚਣੀਆਂ ਮਾਮੀ ਦੀਆਂ ਫੋਟ ਮਾਮੀ ਨੇ ਕੀ ਕੀਤਾ ਮਾਮੀ ਨੇ ਕੀ ਕੀਤਾ ਯਾਰ ਦੇਖੋ ਡਾਕਟਰ ਮੈਂ ਨਾ ਤੁਸੀਂ ਤੇ ਨਹੀਂ ਹੋ ਹਾਂਜੀ ਤੇ ਫਿਰ ਮੈਨੂੰ ਬਕਵਾਸ ਕਰ ਲਾਂਗੇ ਜਦ ਮੈਂ ਬੋਲਦਾ ਪਿਆ ਹਾਂ ਅਜੀਬ ਬੰਦਾ ਹੀ ਯਾਰ ਪਤਾ ਨਹੀਂ ਕਿੱਥੋਂ ਉੱਠ ਕੇ ਆਏਂਗੇ ਮਸਲਾ ਦੱਸੋ ਮਸਲਾ ਮੈਂ ਮਾਮੂ ਨੂੰ ਪੁੱਛਿਆ ਮਾਮੂ ਬੋਤਲ ਲਿਆਵਾਂ ਮਾਮੀ ਵੀ ਬੋਤਲ ਪੀਂਦੀ ਹੈ ਨਹੀਂ ਮਾਮੀ ਸੱਤੂ ਪੀਂਦੀ ਡਾਕਟਰ
ਵੀਡੀਓ ਫੋਲਡਰ ਮੁਹੰਮਦ ਜ਼ੁਬੈਰ ਅਹਿਮਦ ਅਜੀਬ ਬੰਦੇ ਹੀ ਗੱਲ ਤਾਂ ਸੈਂਸ ਹੀ ਨਹੀਂ ਹੈ ਮੈਂ ਮਾਮੂ ਨੂੰ ਪੁੱਛਿਆ ਮਾਮੂ ਬੋਤਲ ਲਿਆਵਾਂ ਅੱਛਾ ਮਾਮੂ ਕਹਿੰਦੇ ਨਹੀਂ ਪੁੱਤ ਬਹਿ ਜਾ ਫਿਰ ਮੈਂ ਕਿਹਾ ਸਾਦਾ ਪਾਣੀ ਪੀ ਲਈਏ ਕਹਿੰਦੇ ਨਹੀਂ ਫਿਰ ਸਾਦੇ ਦਾ ਕੀ ਪੀਣਾ ਤੂੰ ਬੋਤਲ ਹੀ ਲੈ ਆ ਮਾਮੇ ਨੂੰ ਵੀ ਸਾਦਾ ਪਾਣੀ ਪਿਲਾਈ ਬੋਤਲ ਬੋਤਲ ਸਪਰਿੰਗ ਦੀ ਬੋਤਲ ਮਾਮੀ ਨੂੰ ਕਹਿੰਦਾ ਪੀ ਲਈ ਮਾਮਾ ਅੱਛਾ ਅੱਛਾ ਮਾਮੀ ਸਪਰਿੰਗ ਦੀ ਬੋਤਲ ਪੀਂਦੀ ਹੈ ਮੈਂ ਬਾਹਰ ਚਲੇ ਮਾਮੀ ਜਾਨ ਆਪ ਸੁਣਾਏ ਕੈਸੇ ਆਪ ਠੀਕ ਹੈ ਅਲਹਮਦੁਲਿਲਾ ਆਪ ਕਿਦਾਂ ਬੈਠੇ ਤਾਂ ਸ਼ਰੀਰ ਜੀ ਬਿਸਮਿਲਲਾ ਰੱਖੇ ਲੇਟ ਕੇ ਜੀ ਲੇਟ ਮੈਂ ਸਟਿੰਗ ਨਹੀਂ ਬੋਤਾ ਨਾ ਤੁਰ ਪਿਆ ਬਾਹਰ ਗਲੀ ਮਾਮੀ ਦੇ ਵੀ ਆ ਜੀ ਦੋਵਾਂ ਅੱਛਾ ਆਪ ਕਹਾਂ ਸੇ ਆਏ ਜੀ ਮੈਂ ਉਹ ਮੇਰੀ ਤਾਂ ਸੁਣ ਲਓ ਪਹਿਲੇ ਡਰਦਾ ਤੇਰਾ ਮਸਲਾ ਬਹੁਤ ਵੱਡਾ ਪਹਿਲੇ ਮੈਂ ਕੀ ਹੋ ਭਾਈ ਤੇਰਾ ਮਸਲਾ ਝੁੰਬੜੇ ਤੱਕ ਆ ਮੇਰੇ ਨਾਲ ਗੱਲ ਕਰ ਸੁਣ ਲਓ ਤੇ ਮਸਲਾ ਮੁੱਕੂ ਨਾ ਤੇਰੇ ਮਸਲੇ ਨਹੀਂ ਮੁੱਕਦੇ ਪਏ ਤੇਰੀ ਮਾਮੇ ਦੀਆਂ ਫੈਂਕਸ਼ਨਾਂ ਨਹੀਂ ਮੁੱਕਦੀਆਂ ਪਈਆਂ ਤੇ ਨਾ ਪੁੱਛੋ ਭੈ ਜਿਹੜਾ ਤੁਸੀਂ ਪੁੱਛਣ ਨੇ ਹੁੰਦੇ ਤੂੰ ਬਿਮਾਰ ਹੋ ਗਿਆ ਮਾਮੀ ਤੇਰੀ ਬਣ ਛੱਡ ਗਈ ਤੇ ਬਿਮਾਰ ਹੋ ਗਿਆ ਲਵੇ ਬੰਦੇ ਆ ਓ ਨਹੀਂ ਡਾਕਟਰ ਸਾਹਿਬ ਮਾਮੀ ਦੀ ਵਜ੍ਹਾ ਇਹ ਮਸਲਾ ਦੱਸੋ ਯਾਰ ਕਿਸੇ ਮੁਖਤਸਰ ਕੋਲੋਂ ਤੁਸੀਂ ਕਿਹੜੀ ਕਿ ਮੇਰਾ ਟਾਈਮ ਜ਼ਾਇਆ ਕਰ ਰਹੇ ਹੋ ਯਾਰ ਡਾਕਟਰ ਸਾਹਿਬ ਮੈਂ ਵੀ ਬੋਤਲ ਦੇਣ ਤੁਰ ਕੇ ਰੁਕੇ ਇੱਕ ਮਿੰਟ ਬੋਤਲਾਂ ਲੱਭਣ ਤੁਰ ਪਿਆ ਮੈਂ ਏ ਦੱਸੋ ਇਹ ਮੈਡੀਸਨ ਹੈ ਜੇ ਦੇਖੀਏਗਾ ਮੈਂ ਤੁਰ ਹੀ ਗਿਆ ਤੂੰ ਪਹਿਲੇ ਹਾਏ ਕਰ ਲੈ ਮੈਂ ਤੋ ਐਪ ਇਹਨੂੰ ਭੁਗਤਾ ਦਵਾਂ यार देखा बात करें सीधी सीधी क्या मसला है आपको मैं आपके मसले का हल निकाल लूं मैं डॉक्टर साहब जाई गया मैं बोतल लेन मामी ले बोतल लेन मामू मामी ले मामी ने बोतल लभी या नहीं बोतल नहीं लभी चलो मामी ने तुसी कल मेरे को भेज दे ये केड़ी गल होई डॉक्टर मैं या तुसी ਮੈਂ ਨਾ ਡਾਕਟਰ ਤੇ ਤੁਸੀਂ ਹੋ ਤੇ ਮੈਂ ਬਕਵਾਸ ਕਰਦਾ ਪਿਆ ਫਿਰ ਪਤਾ ਤੇਰੀ ਬਿਮਾਰੀ ਕਿਹੜੀ ਆ ਬੱਚਾ ਮੈਂ ਤੇਰੀ ਬਿਮਾਰੀ ਪਾਲ ਲਈ ਆ ਤੇ ਸਾਰੀ ਬਿਮਾਰੀਆਂ ਲੱਗੀਆਂ ਤੇਰੀ ਮਾਮੀ ਦੇ ਕੋਲੋਂ ਡਾਕਟਰ ਸਾਹਿਬ ਮੈਨੂੰ ਤਾਂ ਲੱਗ ਰਿਹਾ ਉਹ ਮਸਲਾ ਵੱਡਾ ਜੇ ਮੈਨੂੰ ਨਾ ਵਾਈਫਾਈ ਦਾ ਪਾਸਵਰਡ ਮਿਲ ਜਾਵੇ ਅੱਛਾ ਹਾਂਜੀ ਹਾਂਜੀ ਥੈਂਕ ਯੂ ਇੱਕ ਦਿਨ ਇੰਤਜ਼ਾਰ ਕਰੋ ਭਾਈ ਦਾ ਮਸਲਾ ਬਹੁਤ ਆ ਮੈਂ ਫਿਰ ਕੱਲ ਕੋ ਆ ਜਾਤਾ ਮੈਂ ਵੀ ਡਾਕਟਰ ਸਾਹਿਬ ਮੈਨੂੰ ਨਾ ਪਿਆਸ ਲੱਗੀ ਮੈਂ ਤੁਰ ਕੇ ਮਾਮੇ ਨੂੰ ਵੀ ਪਿਆਸ ਲੱਗੀ ਹਾਂਜੀ ਬੋਤਲ ਉਹਨਾਂ ਨਹੀਂ ਲੱਭੀ ਤੇ ਉਹਨਾਂ ਨੂੰ ਘਰ ਕੋਕ ਪਈ ਸੀ ਉਹ ਪਿਆਤੀ ਜ਼ੁਲਮ ਕੀਤਾ ਮਾਮੀ ਨੇ ਤੁਸੀਂ ਉਹ ਨਹੀਂ ਲੱਭੀ ਇਹ ਤੀ ਕਿਹੜਾ ਜ਼ੁਲਮ ਸੀ ਮਸਲਾ ਦੱਸੋ ਮਸਲਾ ਮਾਮੀ ਤੇਰੀ ਆ ਗਈ ਮੈਨੂੰ ਪਤਾ ਵਾ ਮਾਮੀ ਤੇਰੀ ਘਰ ਵੀ ਆ ਗਈ ਮਾਮੀ ਨੇ ਤੇਰੀ ਨੇ ਲਾਲ ਰੰਗ ਦਾ ਸੂਟ ਵੀ ਪਾਇਆ ਮਾਮੂ ਹੀ ਆਇਆ ਮਾਮੀ ਦੇ ਕਿੰਨੇ ਬੱਚੇ ਆ ਮਾਮੀ ਨੇ 2 ਬੱਚੇ ਮਾਮੀ ਵੀ ਆਈ ਆ ਮੈਨੂੰ ਅਚਾਨਕ ਘਰਦਿਆਂ ਨੇ ਕਿਹਾ ਕਿ ਤੂੰ ਆਪਣੇ ਨਾ ਦਾੜ ਦੰਦਾਂ ਦਾੜਾਂ ਦੀ ਵਜ੍ਹਾ ਤੋਂ ਦਰਦ ਹੋ ਗਈ ਦਿਲ ਚੋਂ ਹੀ ਦਰਦ ਦਿਲ ਚ ਤੇ ਵਜ੍ਹਾ ਦੰਦਾਂ ਦਾ ਹਾਂਜੀ ਬੱਚੇ ਉਹ ਮਸਲਾ ਡਾਕਟਰ ਸਾਹਿਬ ਮੇਰੇ ਇੱਥੇ ਆ ਨਵਰ ਤੁਸੀਂ ਇੱਥੋਂ ਜਾ ਕਰੀ ਜਾਂਦੇ ਮੈਂ ਤੇਰੀ ਮਾਮੀ ਦਾ ਮਸਲਾ ਦੇਖ ਰਿਹਾ ਤੇਰਾ ਨਹੀਂ ਇਦਾਂ ਕਿਦਾਂ ਮੇਰੀ ਮਾਮੀ ਜੋ ਮੈਨੂੰ ਮਸਲਾ ਆ ਰਿਹਾ ਡਾਕਟਰ ਤੂੰ ਹੀ ਆ ਮੈਂ ਡਾਕਟਰ ਤੇ ਤੁਸੀਂ ਆ ਪਰ ਮਾਮੀ ਨੂੰ ਮਸਲਾ ਕਿਦਾਂ ਪਾਤਾ ਨੋ ਸੈਂਸ ਇਹਨੇ ਅਕਲ ਨਹੀਂ ਹੈ ਆਪਕੀ ਜੋ ਮੈਡੀਸਨ ਹੈ ਕਬ ਤੱਕ ਆਏਗੀ ਡਾਕਟਰ ਜਬ ਆਪ ਬੋਲੇ ਆਪਕੇ ਪਾਸ ਪਹੁੰਚਾ ਦੇਗੇ ਚਲੇ ਆ ਮੇਰੇ ਕਲੇ ਲਾ ਕਲੇ ਲਾ ਕਲ ਕਲ ਜੀ ਚਲ ਠੀਕ ਹੈ ਡਾਕਟਰ ਸਾਹਿਬ ਆਪ ਇਸ ਤਰ੍ਹਾਂ ਕਰੇ ਆਪ ਕੱਲ ਆਪਣੀ ਮਾਮੀ ਕੋਲ ਲੈ ਕੇ ਆਉਂਦੇ ਹਾਂ ਬਾਤ ਅੱਛਾ ਚਲੇ ਦਾੜ ਦਿਖਾਏ ਉਪੜਾਵਾ ਦਾੜ ਦਿਖਾ ਦੇ ਡਾਕਟਰ ਸਾਹਿਬ ਖੋਤਿਆਂ ਦੀਆਂ ਦਾੜਾਂ ਵੀ ਚੈੱਕ ਕਰਦੇ ਨੇ ਉਹ ਇਨਸਾਨਾਂ ਵਾਲਾ ਜ਼ੁਲਮ ਤੇ ਨਾ ਤੂੰ ਇਨਸਾਨਾਂ ਤੇ ਕਿਉਂ ਤੂੰ ਸ਼ੀਸ਼ੇ ਚ ਆਪਣੇ ਆਪ ਨੂੰ ਖੋਤਾ ਵੇਖਦਾ ਤੇਰੀਆਂ ਮੈਡੀਸਨ ਨਹੀਂ ਮੁੱਕਦੀ ਵੀ ਤੇ ਤੇਰੀ ਮਾਮੀ ਨੂੰ ਚਾਹ ਨਹੀਂ ਮਿਲਦੀ ਵੀ ਮੈਂ ਪਰੇਸ਼ਾਨ ਹੋ ਗਈ ਤੂੰ ਤਾਂ ਫਿਰ ਮੇਰੇ ਤੋਂ ਮੇਰਾ ਤੂੰ ਮੇਰੇ ਨਾਲ ਗੱਲ ਕਰ ਤੂੰ ਮੇਰੀ ਮਾਮੀ ਨੂੰ ਵੱਧ ਤੋਂ ਗੱਲ ਕਰੀ ਜਾ ਆਪ ਸਿਸੇ ਡਾਕਟਰ ਮਾਮੀ ਨੂੰ ਵੱਧ ਤੋਂ ਗੱਲ ਕਰੀ ਜਾ ਮੇਰੀ ਆਪ ਸਿਸੇ